अस्सलाम वालेकुम, मैं हूं उस्मान शकूर हंजरा और आप देख रहे हैं मेरा यूट्यूब चैनल हंजरा वीर। तो आज मेरे साथ ये मौजूद हैं राजा नदीम साहब और मेरे कज़न इमदादुल्लाह हंजरा साहब। तो इनसे आज गपशप करेंगे, पंजाबी में बात करेंगे। जी नदीम भाई, क्या हाल है? ठीक अल्हम्दुलिल्लाह भाई जान, शुक्र अल्लाह पाक दा, खैर करिए, ठीक ठाक। क्यों हो रहा है अजकल? अजकल बस जी वेले, दुनियादारी दा निज़ाम जरा चल रहा है, काम शाम सही चल रहा जी, अल्लाह पाक दी रहमत। खुश मजाजी की रूटीन जा रही है, लोग टुकर बड़े तंग ने, की करिए दसो। अच्छा, खुशकी तो साड़ी रही नहीं, अल्लाह की जोड़ा दे विच भी बिल्कुल नहीं। हाँ दरियावां दरियावां डुबी जांदे ने, मसला कोई नहीं कर रहा, कोई गरीब आवाम तंग होते सुनी जांदी, डंगर मरे पैने, बंदियां दे बुरे हालात ने, सारा परेशानियां ने, तो कोई उत्थे कोई संभाल संभूल कोई नहीं गया। डी आले ने सारी यकीन नूण निकाले ने कीती, सारे राल मिल ते करदे पए ने, की करिए ना, नूण वाले चंगे ने ते नवाज शरीफ वाले चंगे ते ना। बाहर मड्डी यार बढ़िया सी, बाहर मड्डी आई ते इन्ना ने खा ली, वड्या वड्या ने दूजे हुंदे नहीं लभी अजे। अच्छा, हां, गरीब गुरबा तक समान नहीं पहुंचा? नहीं नहीं, गरीब गुरबा ते कमले ने उन्हां नूं पहुंचावण, गरीब गुरबा वास। अच्छा, ए गरीब है जेड़ा, ए ते अल्लाह दी मेहरबानी नाल जम्मे लेतर खान वास्ते, इहनूं कित्थे के सुख औखा है। बेचारा ने अल्लाह की जिद की आदि है, वे बसर कर दी। अच्छा, हाँ, कुटी कुटी थे। गरीब का बच्चा बीमार हो अस्पताल लैन लगनी, अमीर का हो कुत्ता उन्होंने सारा तो अगर सीट मिली भी होंगी। आ जाओ जी बह जाओ, बिल्कुल यही सिचुएशन है पाकिस्तान में। अल्लाह ही बस आप इस मुल्क में, कोई मुल्क निज़ाम सही नहीं सीधा चल रहा। हाँ, जोड़ा पुजता उनके वास्ते निज़ाम है, गरीब वास्ते कोई निज़ाम। हाँ जी, इस गल बड़ा मुल्क का हालात खराब है। अपने चक दे की सूरत हाल है? कि चक माशाल्लाह अल्लाह दी मेहरबानी, ठीक है। अपने माशाल्लाह तकरीबन चक दे विच गवर्नमेंट स्कूल, प्राइमरी स्कूल कोई है नहीं? अपने इधर की काम है? ना ना, इधर की काम है प्राइवेट स्कूल वाला या किसी खाते दा कमले ने, इधर सिर्फ एको काम है, बेचारा ने इकट्ठे कर लो ते थाने ले जाओ सब। अच्छा, बस और काम इधर को नहीं, अल्लाह दी मेहरबानी ना। थाने की काम माशाल्लाह, तन्नू काफी अरसा यानी कि हो गया सा ताई नु काम तू एमएनए वेस्ट क्यों? हां जी, बड़े बड़े बात कर, बड़े बड़े नार रहे हैं, नार रहे हैं ना, के नाज़म रहे तू। हां जी, ए वे वे तखल्लुस नाज़म रहे। हां जी, ते नदीम भट्टी साहब जी, ते चक दे विच किहड़े बंदे ने काम कराया होवे तुहाडे जेन मुताबिक, पहले पिछले कर कदे जा? मेरे इलाके के मुताबिक कोई फिलहाल कोई चंगा काम इतने, कोई नाली तो कौन ही बनी सोना, कोई नहीं कहते खास बड़ी, एक सड़क लगी या मेरे बूह अगो टप गई, एक मैं आपका करा भी मेरे अगो लाऊंगी चाक वाले, बाकी चाक अल्लाह की मेहरबानी नाले किसी के रकबे पर बैठा है, इसका की हल होना चाहिए? पहले तो उन्होंने मुआवजा दिता जाए। नहीं भाई जान, अपने चक दे विच दो कनाल गवर्नमेंट प्राइमरी स्कूल के नाम जमीन है जी, वो जमीन नहीं लभदी, क्योंकि वह जमीन लभे तो जो उ सारे मुखलस होवन, उत्थे जिहड़ा दी जमीन है जिहड़े दी मुल लई है उन्हां नाल तां ने 10। अच्छा, ते जिन्हां ने वेची उन्हां नाल 50 है, मतलब कबले जे तुसीं इत्थे स्कूल बना दे पै, उधर की काम है स्कूल, बहुत औखा है। मतलब के मुखलस नहीं ने? ना ना ना, अल्लाह दी मेहरबानी, अगर लोग मुखलस होवन तां बन सकदे। हां, मुखलस होवन तां केड़ा काम नहीं जणा नहीं हो सकदा, लेकिन अपने चक दे मुफाद वास्ते, चक दी सहूलियत वास्ते करना चाहिए। गरीब आवाम एक हो जाए तो कि मर्जी कर ले, पर आवाम अल्लाह की मेहरबानी ऐसी है कि दो इधर दो इधर दो इधर, उन्होंने खून उचड़ दिया, उन्होंने ये नहीं पता लगता भी असं की करते पे, वह बेचारे लकीर दे फकीर दे जिद राज है। ठीक है जी, ठीक, कोई मसला नहीं। हाँ, अल्लाह पाक कर, अल्लाह पाक करेगा, अल्लाह करेगा, लेकिन गरीब आवाम अगर कोशिश करे तक हो जाएगा अमीर लोग ने माल ले लेंदे खुला, तो गरीब है जो आदि जान दे दिंदा पिछा नहीं हटदा।
ਮਸਜਿਦ ਦਾ ਕੰਮ ਵੀ ਅੱਲਾਹ ਤਾਲਾ ਕਰੇਗਾ ਇਹਨਾਂ ਨਾਲ ਮਸਜਿਦ ਨੂੰ ਦੇਣਾ ਜਿਹਨੇ ਤੇ ਉਹ ਵੈਸੇ ਕਰੇ ਫਿਰ ਵੋਟਾਂ ਦਾ ਕਿਆ ਰੋਲਾ ਅੱਲਾਹ ਦੇ ਘਰ ਨੂੰ ਜਿਹਨੇ ਮੁੱਲ ਦੇਣੀ ਹੈ ਸ਼ਾਇਦ ਉਹਦਾ ਤਾਂ ਕੋਈ ਫਾਇਦਾ ਹੀ ਨਹੀਂ ਲੈਣ ਦਾ ਅੱਲਾਹ ਦੇ ਕੰਮ ਵਾਸਤੇ ਅੱਲਾਹ ਤਾਲਾ ਨੂੰ ਵੇਖ ਤੇ ਵੈਸੇ ਇਮਦਾਦ ਕਰਨ ਇਹ ਸਾਰੇ ਇਕੱਠੇ ਹੋ ਜਾਣ ਵਸੇਬ ਵਾਲੇ ਆਖਣ ਵੀ ਆਹ ਜਿਹੜੀ ਮਸਜਿਦ ਅੱਲਾਹ ਦਾ ਘਰ ਹੈ ਇਹਨੇ ਤੇ ਆਹ ਫਲਾਣੀ ਸ਼ਾਇਦ ਲਾਓ ਅਸੀਂ ਤੁਹਾਡੇ ਮਗਰ ਉੱਥੇ ਇਕੱਲਾ ਦਾ ਗੱਲ ਹੈ ਅਤੇ ਇੱਥੇ ਅੱਲਾਹ ਕੀਤੇ 10 ਉੱਧਰ ਨੇ 5 ਉੱਧਰ ਨੇ ਇੱਥੇ ਮੁਲਕ ਦਾ ਨਿਜ਼ਾਮ ਬਹੁਤ ਔਖਾ ਹੈ ਬਿਲਕੁਲ ਐਵੇਂ ਹੀ ਹੈ ਆਪਣੇ ਮਫਾਦ ਦੇ ਖਾਤਰ ਗਰੀਬਾਂ ਨੂੰ ਨੁਕਸਾਨ ਕਰਦੇ ਨੇ ਹਾਂਜੀ ਬਿਲਕੁਲ ਇਸੇ ਤਰ੍ਹਾਂ ਸਹੂਲੀਅਤ ਅਗਰ ਚੱਕ ਦੇ ਵਿੱਚ ਹੋਵੇ ਕਿ ਸਕੂਲ ਹੋਵੇਗਾ ਆਪਣਾ ਸਿਵਰੇਜ ਦਾ ਨਿਜ਼ਾਮ ਹੋਵੇ ਔਰ ਉਸ ਤੋਂ ਬਾਅਦ ਬੁਨਿਆਦੀ ਹੈਲਥ ਯੂਨਿਟ ਇਹ ਵੀ ਜ਼ਰੂਰੀ ਹੈ ਨਹੀਂ ਨਹੀਂ ਤੇ ਉਹ ਅਗਰ ਹੋਵੇਗਾ ਤਾਂ ਸਾਰੇ ਚੱਕ ਦਾ ਫਾਇਦਾ ਨਹੀਂ ਨਹੀਂ ਹੁਣ ਅੱਲਾਹ ਦੀ ਮਿਹਰਬਾਨੀ ਨਾਲ ਅੱਲਾਹ ਦੀ ਮਿਹਰਬਾਨੀ ਨਾਲ ਸਾਡੇ ਚੱਕ ਦੀ ਇਹ ਹਾਲਾਤ ਹੈ ਕਿ ਸਾਡੇ ਚੱਕ ਦੇ ਵਿੱਚ ਹੁਣ ਵਕਤੀ ਤੌਰ ਤੇ ਬੰਦੇ ਨੂੰ ਅੱਲਾਹ ਨਾ ਕਰੇ ਸਿਰ ਨੂੰ ਦਰਦ ਹੋ ਜਾਵੇ ਡਾਕਟਰ ਕੋਲ ਨਹੀਂ ਬਿਲਕੁਲ ਨਹੀਂ ਹੈ ਡਾਕਟਰ ਇੱਥੇ ਤਰਾਏ ਨੇ ਅੱਲਾਹ ਦੀ ਮਿਹਰਬਾਨੀ ਨਾਲ ਉਹ ਕਲੀਨਿਕ ਤੇ ਆਉਂਦੇ ਨੇ 3 ਵਜੇ ਸਾਰੇ ਬਾਹਰ ਦੇ ਨੇ MBBS ਨੇ ਜਿਹੜੇ ਉਹ ਆਉਂਦੇ ਨੇ ਟਾਈਮ ਟੇਬਲਾਂ ਤੇ ਮਾਲ ਇਕੱਠਾ ਕੀਤਾ 9 ਵਜੇ ਤੱਕ ਤੇ ਨਿਕਲ ਗਏ ਉਹ ਆਉਂਦੇ ਨੇ ਪਾਣੀ ਦੇ ਟੀਕੇ ਲੈ ਕੇ ਉੱਥੋਂ ਦੇ ਇੱਥੇ ਲਾ ਤੇ ਨਿਕਲ ਜਾਂਦੇ ਕੋਈ ਚੰਗਾ ਕੰਮ ਨਹੀਂ ਕਰਦੇ ਡਾਕਟਰਾਂ ਦੇ ਖਿਲਾਫ ਨਹੀਂ ਅਸੀਂ ਗੱਲ ਕਰਦੇ ਪਏ ਵੀ ਸਾਡੇ ਇੱਥੇ ਸਹੂਲਤ ਕੋਈ ਵੀ ਨਹੀਂ ਹੈ ਡਾਕਟਰ ਕੋਈ ਅੱਛਾ ਨਹੀਂ ਹੈਗਾ ਜੇ ਕਿਸੇ ਵਿਜੀ ਵਾਲਾ ਜਾਣਾ ਜਾਂ ਛੱਬ ਜਾਣਾ ਉਹਨਾਂ ਦੀ ਨਾ ਤਾਂ ਗਰੀਬ ਆਦਮੀ 500 ਫੀਸ ਦੇ ਸਕਦਾ ਤੇ ਨਾ ਉਧਰ ਜਾ ਸਕਦਾ ਤੇ ਅਗਰ ਕੋਈ ਜ਼ਿਆਦਾ ਮਸਲਾ ਬਣ ਜਾਵੇ ਹਾਂਜੀ ਤੇ ਖੁਦਾ ਨਾ ਖਾਸਤਾ ਇਹਨਾਂ ਦਾ ਮਸਲੇ ਮਾਮਲਾ ਬਣ ਜਾਂਦੇ ਨੇ ਕੋਈ ਮਰੀਜ਼ ਆ ਜਾਂਦਾ ਤੇ ਸਾਡੇ ਜਿਹੜੇ ਰੋਡ ਨੇ ਹਾਂ ਅੱਲਾ ਦੀ ਮਿਹਰਬਾਨੀ ਨਾਲ ਉਹ ਜਾਂਦਾ ਜਾਂਦਾ ਬੰਦਾ ਮੁੱਕ ਸਕਦਾ ਤੇ ਸਫ਼ਰ ਨਹੀਂ ਮੁੱਕਦਾ ਅੱਲਾ ਦੀ ਮਿਹਰਬਾਨੀ ਹਾਂਜੀ ਅੱਲਾ ਹਦਾਇਤ ਦੇ ਦੇ ਅੱਲਾ ਪਾਕ ਇਹਨਾਂ ਨੂੰ ਹਦਾਇਤ ਦੇਵੇ ਔਰ ਜਿਹੜਾ ਹੈ ਨਾ MNA MPA ਹਾਂ ਇਸ ਤੋਂ ਲੱਗਦੇ ਵਜ਼ੀਰ ਆਲਾ ਵਜ਼ੀਰ ਆਜ਼ਮ ਨਹੀਂ ਸਪੀਕਰ ਜਿੰਨੇ ਵੀ ਉਹਦੇ ਨੇ ਸਾਰੇ ਇਹ ਗਰੀਬ ਦੀ ਤਾਕਤ ਨਾਲ ਔਰ ਵੋਟ ਨਾਲ ਬੰਦੇ ਨੇ ਬਿਲਕੁਲ ਤੇ ਜੇ ਅਗਰ ਇਹ ਵੀਡੀਓ ਜਿਹੜੀ ਜਾਂਦੀ ਹੈ ਲੰਮੇ ਚੌੜੀ ਹਾਂਜੀ ਹਾਂਜੀ ਤੇ ਮੈਂ ਸਭ ਤੋਂ ਪਹਿਲੇ ਤਾਂ ਇਹ ਗੱਲ ਕਰਨਾ ਵੀ ਮਿਹਰਬਾਨੀ ਕਰ ਤੇ ਜਿਹੜੇ ਡਾਕਟਰੀਆਂ ਵੱਡੀਆਂ ਹੁੰਦੀਆਂ ਛਾਪੇ ਛਾਪੇ ਮਾਰਦੀਆਂ ਨੇ ਹਾਂਜੀ ਹਾਂਜੀ ਜਿਹੜੇ ਉਹ ਵੱਡੀ ਟੀਮ ਹੁੰਦੀ ਉਹ ਇਧਰ ਕਾਸੀ ਦੇ ਰੋਡ ਵੱਲੋਂ ਨਹੀਂ ਆ ਸਕਦੀ ਜਾਂ ਵੈਸੇ ਉਹਨੂੰ ਕੱਲਾ ਮੰਨੂ ਇਧਰ ਹਦਾਇਤ ਨਹੀਂ ਆਉਂਦੀ ਵੀ ਇਧਰ ਵੀ ਆ ਕੇ ਚੈੱਕ ਕਰ ਲੈਣ ਕੁਮਾਲਾ ਮੋਟਾ ਵੀ ਇਧਰ ਵੀ ਕੋਈ ਗਰੀਬ ਆਵਾਮ ਪਾਈ ਹੈ ਵੀ ਟੀਕਾ ਗੋਲੀਆਂ ਵੇਖ ਲੈਣ ਵੀ ਜਿਹੜੀਆਂ ਡੱਬੀਆਂ ਵਾਲੇ ਦਿੱਤੀ ਜਾਂਦੇ ਨੇ ਜਿਹੜੀਆਂ 500 ਦੀ ਡੱਬੀ ਬਰੀਕ ਤੇ ਆ ਜਾਂਦੀ ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਗੋਲੀਆਂ ਕੁਛ ਅੱਜ ਦੀ ਵੀ ਗੋਲੀ ਆ ਜਾਵੇ ਅੱਲਾ ਕੀਤੀ ਬਿਲਕੁਲ ਇਧਰ ਤਾਂ ਮੈਂ ਧਿਆਨ ਹੀ ਦਿੰਦੇ ਉਹ ਬਾਹਰ ਦੀ ਬਾਹਰੇ ਮਾਲ ਲਿਆ ਮੈਂ ਵਿਜੀਆਂ ਵਾਲੇ ਲਿਆ ਤੇ ਛੱਬੋ ਲਿਆ ਤੇ ਬਾਹਰ ਦੀ ਬਾਹਰੇ ਕਾਸੀਆਂ ਬਿਆਸੀਆਂ ਵਾਲਾ ਰੋਡ ਟੁੱਟਿਆ ਤੇ ਜਾਂ ਉਹ ਅੱਲਾ ਮੰਨੂ ਇਧਰ ਨਹੀਂ ਆਉਣਾ ਚਾਹਦੇ ਆਂਦੇ ਨੇ ਗਰੀਬ ਮੁੱਕਣ ਪਰ ਜਾਣ ਛੁੱਟ ਭਾਈ ਜਾਨ ਬਿਲਕੁਲ ਨਦੀਮ ਭਾਈ ਦੀ ਗੱਲ ਜਿਹੜੀ ਕਾਬਲ ਗੌਰ ਹੈਗੀ ਹੈ ਔਰ ਉਸ ਤੇ ਗੌਰ ਕੀਤਾ ਜਾਵੇ ਇਸ ਤਰ੍ਹਾਂ ਕਹਿ ਰਹੇ ਨੇ ਉਸ ਨੂੰ ਤਾਲੁਕ ਹਾਲ ਕੀਤਾ ਜਾਵੇ ਬਿਲਕੁਲ ਬਿਲਕੁਲ ਇਹ ਬਹੁਤ ਕੰਮ ਖਰਾਬ ਹੈ ਸਿਰ ਦੀ ਪੀੜ ਦੀ ਗੋਲੀ ਹੈ ਜਿਹੜੀ ਡੱਬੇ ਦੇ ਵਿੱਚੋਂ ਆਉਂਦੀ ਅੱਲਾ ਕੀਤੀ ਅੱਧੀਆਂ ਤਾਂ ਉਤਰੀਆਂ ਹੁੰਦੀਆਂ ਨੇ ਉਹ ਸਾਨੂੰ ਲੱਭਦੀਆਂ ਨੇ ਜੇ ਉਤਰੀਆਂ ਨਾ ਹੋਣਗੀਆਂ ਤਾਂ ਲੱਭਣਗੀਆਂ ਉਹ ਜਿਹੜੀਆਂ ਅੱਲਾ ਕੀਤਾ ਫੱਕਾ ਮਾਰੇਗਾ ਜਾਂ ਤਾਂ ਦਿਲ ਤੇ ਅੜ ਜਾਣਗੀ ਤੇ ਜਾਂ ਬੰਦਾ ਗਾ ਲਗਾ ਜਾ ਬੜਾ ਮਸਲਾ ਅੱਲਾ ਤਾਲਾ ਦੇ ਦੇ ਸਾਡੇ ਵਾਲੇ ਗਰੀਬਾਂ ਵਾਵਾਂ ਨੇ ਕੋਈ ਨਹੀਂ ਦੇਖ ਰਿਹਾ ਇੱਥੇ ਸਭ ਮਾਲ ਦਾ ਚੱਕਰ ਮਾਲ ਬਣਾ ਰਹੇ ਨੇ ਦੜਾ ਦੜੇ ਉਹਨਾਂ ਨੂੰ ਵੱਧੇ ਦੀ ਕੋਈ ਪਤਾ ਨਹੀਂ ਨਾ ਕਦਰੋ ਕੀਮਤ ਨਾ ਕੋਈ ਲੈਣਾ ਨਾ ਦੇਣਾ ਉਹਨਾਂ ਨੇ ਮਾਲ ਬਣਿਆ ਜੀ ਬਸ ਮਤਲਬ ਸਿਰਫ ਆਪਣੇ ਆਪਣੀ ਹੱਦ ਤੱਕ ਬਸ ਆਪਣੀ ਹੱਦ ਤੱਕ ਗਰੀਬ ਆਵਾਮ ਦੇ ਹੱਥ ਕਰਨੀ ਅੱਲਾ ਮਾਫ ਕਰੇ ਬਸ ਤੋਬਾ ਯਾ ਅੱਲਾ ਇਹ ਤਾਂ ਹਾਂ ਇਹ ਤਾਂ ਅੱਲਾ ਬੱਚੇ ਜੀਵਨ ਜਿਹੜੇ ਆਵਾਮਾਂ ਟੂ ਟੂ ਕਿਹਨਾਂ ਨੇ ਚਲਾਤੀ ਚਲੋ ਲੈ ਤਾਂ ਜਾਂਦੇ ਇਹ ਲੈ ਤਾਂ ਜਾਂਦੇ ਨੇ ਨਹੀਂ ਤਾਂ ਬੰਦੇ ਉਹੀ ਲੱਗੇ ਜਾਣ ਲੱਗਾ ਇਹ ਭਾਈ ਜਾਨ ਜਿਹੜਾ ਆਪਣਾ ਮੌਜੂਦਾ ਵਜ਼ੀਰ ਆਲਾ ਨਾ ਹਾਂਜੀ ਵਜ਼ੀਰ ਆਲਾ ਪੰਜਾਬ ਚੌਧਰੀ ਪਰਵੇਜ਼ ਲਾਈ ਜੀ ਜੀ ਇਸ ਨੇ ਇਹ ਮਨਸੂਬਾ ਸ਼ੁਰੂ ਕੀਤਾ ਸੀ ਔਰ ਬੜਾ ਅੱਛਾ ਜਾ ਰਿਹਾ ਹੈ ਬੜੀ ਗੱਲ ਹੈ ਅੱਲਾ ਦੇ ਬੱਚੇ ਜੀਵਨ ਦੁਆ ਹੀ ਕਰ ਸਕਣੇ ਹੋਰ ਆਪਾਂ ਹੋਰ ਕੁਝ ਨਹੀਂ ਦੇ ਸਕਦੇ ਸਿਰਫ ਦੁਆ ਕਰ ਸਕਣੇ ਅੱਲਾ ਉਹਦੇ ਬੱਚੇ ਜੀਵਨ ਨੂੰ ਇਹ ਕੰਮ ਤਾਂ ਚੰਗਾ ਕੀਤਾ ਲੈਕਚਰ ਆਲਾ ਬਹੁਤ ਦੇ ਵਾਸਤੇ ਸਿਰ ਅੱਖਾਂ ਤੇ ਬਾਸ਼ੋ ਗਰੀਬ ਆਵਾਮ ਵਾਸਤੇ ਜਿਹਨੇ ਵਾਣਵਾਂ ਟੂ ਟੂ ਦੀਆਂ ਗੱਡੀਆਂ ਚਲਾਈਆਂ ਉਹਨਾਂ ਵਾਸਤੇ ਸਿਰ ਵੀ ਅੱਖਾਂ ਤੇ ਕਿਉਂਕਿ ਗਰੀਬ ਆਵਾਮ ਜਦੋਂ ਡਿੱਗਦੀ ਹੈ ਤਾਂ 1122 ਵਾਲੇ ਆਉਂਦੇ ਆ ਉਹ ਹੀ ਆਉਂਦੇ ਨੇ ਬਾਕੀ ਨਹੀਂ ਕੋਈ ਆਉਂਦਾ ਠੀਕ ਹੈ ਭਾਈ ਜਾਨ ਬਹੁਤ ਸ਼ੁਕਰੀਆ ਠੀਕ ਨਦੀਮ ਭਾਈ ਨੇ ਮਾਸ਼ਾਅੱਲਾ ਬਹੁਤ ਅੱਛੀਆਂ ਗੱਲਾਂ ਕੀਤੀਆਂ ਨੇ ਤੇ ਮਤਲਬ ਕਿ ਉਹਨਾਂ ਨੇ ਮਜ਼ਾਕ ਦੇ ਅੰਦਾਜ਼ ਦੇ ਵਿੱਚ ਆਪਣੇ ਮੁਤਾਲਬਾਤ ਸਾਹਮਣੇ ਰੱਖੇ ਨੇ ਔਰ ਅੱਛੇ ਮੁਤਾਲਬਾਤ ਸਨ ਸਹੀ ਨੇ ਜਿਹੜੇ ਜਾਇਜ਼ ਜਿਹੜੇ ਬੁਨਿਆਦੀ ਹਕੂਕ ਨੇ ਲਿਹਾਜ਼ਾ ਉਹਨਾਂ 'ਤੇ ਅਮਲ ਕੀਤਾ ਜਾਵੇ ਔਰ ਇਸ ਦਾ ਉਜਾਲਾ ਕੀਤਾ ਜਾਵੇ ਔਰ ਜਿਹੜੇ ਅਮੀਰ ਲੋਕ ਨੇ ਜਾਂ ਜਿਹੜੇ ਸਪੋਰਟ ਕਰਦੇ ਨੇ MNA MPA ਦੀ ਉਹਨਾਂ ਵਾਸਤੇ ਚਾਹੀਦਾ ਉਹਨਾਂ ਨੂੰ ਕਿ ਆਪਣੇ ਚੱਕ ਦੇ ਬਾਰੇ ਸੋਚਣ ਔਰ ਆਪਣੇ ਚੱਕ ਦੇ ਬਾਰੇ ਜਿਹੜੇ ਉਹਨਾਂ ਦੇ ਜ਼ਰੂਰੀ ਜ਼ਰੂਰੀਆਤ ਨੇ ਉਹਨਾਂ ਵਾਸਤੇ ਕੋਈ ਨਾ ਕੋਈ ਹੱਲ ਕੀਤਾ ਜਾਵੇ ਬਹੁਤ ਸ਼ੁਕਰੀਆ ਅੱਲਾ ਹਾਫਿਜ਼